ਬਿਸਮਿਲ੍ਲਾ ਰਹਿਮਾਨ ਰਹੀਮ ਅਸਲਾਮ ਅਲੈਕਮ। ਮੈਂ ਹਾਂ ਮੇਜ਼ਬਾਨ ਆਪਕਾ ਗੁਲਾਮ ਮੁਰਤਜ਼ਾ। ਤੁਸੀਂ ਦੇਖ ਰਹੇ ਹੋ ਮੁਰਤਜ਼ਾ ਟੀਵੀ। ਮੇਰੇ ਚੈਨਲ ਸਬਸਕ੍ਰਾਈਬ ਵੀ ਕਰੋ, ਨਾਲ ਇੱਕ ਬੈੱਲ ਦਾ ਬਟਨ ਵੀ ਦਬਾਇਆ ਕਰੋ, ਕਿਉਂਕਿ ਹਰ ਵੀਡੀਓ ਮੇਰੇ ਦੋਸਤਾਂ ਵੀਰਾਂ ਲਈ ਬਹੁਤ ਆਸਾਨੀ ਤਰੀਕੇ ਨਾਲ ਪਹੁੰਚ ਸਕੇ। ਅੱਜ ਇੱਕ ਮਾਈ ਲੈ ਕੇ ਆਏ, ਤੀਸਰੇ ਸੂਬੇ ਮੇਰਾ ਕੈਮਰਾਮੈਨ ਦਿਖਾਏਗਾ। ਕੈਮਰਾਮੈਨ ਦਿਖਾਓ। ਚੂਰਕੁੰਡ ਸਿੰਘ ਨੇ, ਛੱਲਾ ਸਿੰਘ ਵੀ ਇਹਨਾਂ ਨੂੰ ਬੋਲਦੇ ਨੇ, ਕਾਲੀ ਸ਼ਾਹ ਮੱਝ, ਬਿਲਕੁਲ ਕਾਲੀ ਸ਼ਾਹ ਮੱਝ, ਥੋੜ੍ਹੀ ਜਿਹੀ ਪੂਛ ਚਿੱਟੀ ਹੈ, ਮਾਲਕ ਨੇ ਨਵਾਈ ਨੂੰ ਹੋਈ ਨਹੀਂ, ਉਵੇਂ ਲਿਬੜੀ ਖਲੀ ਮੱਝ, ਥੋੜ੍ਹੀ ਜਿਹੀ ਮੱਝ ਡਰਦੀ ਹੈ, ਮੱਝ ਨੂੰ ਥੋੜ੍ਹਾ ਜਿਹਾ ਪਾਣੀ ਦਾ ਡਰ ਵੀ ਹੈ। ਅੱਗੋ ਯਾਰ ਮਾੜਾ ਜਿਹਾ ਮੱਝ ਨੂੰ ਕਾਬੂ ਕਰ। ਕਾਲੀ ਸ਼ਾਹ ਮੱਝ ਕਾਲੀਆਂ ਅੱਖਾਂ ਨੇ, ਪਤਲੀ ਬੂਥੀ ਹੈ, ਚੂਰਕੁੰਡੇ ਸਿੰਘ ਨੇ। ਅੱਗੋ ਥੋੜ੍ਹਾ ਜਿਹਾ ਪਕੜ ਯਾਰ, ਡਰਦੀ ਬੜੇ ਹੈ, ਅੱਗੋ ਹੱਥ ਰੱਖ ਯਾਰ, ਕਹਿੰਦੀ ਮੱਝਾਂ ਅਕਸਰ ਸਾਥੋਂ ਡਰ ਜਾਂਦੀਆਂ ਹੁੰਦੀਆਂ ਨੇ ਯਾਰ, ਸਾਰਾ ਸਿਸਟਮ ਤੁਹਾਡਾ ਵੇਖ ਕੇ ਡਰਦੀਆਂ। ਫੜਦ ਰੱਖ ਯਾਰ, ਮੈਨੂੰ ਕੋਸ਼ਿਸ਼, ਉਹ ਜੀ ਮੁੱਠ ਭਰਦੇ ਥਣ ਨੇ ਬਿਰਲ, ਤੁਸੀਂ ਖੁਦ ਦੇਖ ਰਹੇ ਜੇ, ਕਮਰੇ ਦੀ ਕੈਮਰੇ ਨਜ਼ਰ ਹੋ ਰਹੀਆਂ ਨੇ, ਦੂਜੀ ਸਾਈਡ ਵੀ ਤੁਹਾਨੂੰ ਦਿਖਾਉਣੇ ਆ। ਥੋੜ੍ਹਾ ਜਿਹਾ ਘੰਟ ਹੋ ਰਿਹਾ, ਕਾਲੀ ਸ਼ਾਹ ਮੱਝ, ਚੰਗੀ ਬਾਡੀ ਵਾਲੀ ਮੱਝ, ਘੱਡੀ ਦੀ ਮੱਝ, ਚੰਗਾ ਪੁੱਠਾ, ਪਤਲੀ ਪੂਛ, ਡਰਦੀ ਬੜਾ। ਕੈਮਰਾਮੈਨ ਕੋਸ਼ਿਸ਼ ਬੜੀ ਕਰ ਰਿਹਾ, ਤੁਹਾਨੂੰ ਹਰ ਚੀਜ਼ ਕਲੀਅਰ ਕਰਕੇ ਦਿਖਾਵੇਗਾ, ਕਿਉਂਕਿ ਲੁੱਕ ਨਹੀਂ ਰਹੀ, ਕੈਮਰੇ ਦਾ ਡਰ ਤੇ ਭੱਜ ਰਹੀ ਹੈ। ਚਲੋ ਘੰਟ ਹੋਰ ਥੋੜ੍ਹੀ ਜਿਹੀ, ਬਿਲਕੁਲ ਜੀ ਜ਼ਮੀਨ 'ਤੇ ਪੂਛ ਲੱਗ ਰਹੀ ਹੈ, ਬਾਕੀ ਗੱਲਾਂ ਕਰਾਂਗੇ ਮਾਲਕ ਨਾਲ, ਇਹਦਾ ਕੀ ਹਿਸਾਬ ਕਿਤਾਬ ਹੈ, ਕਿੰਨੇ ਸੁਬਹੇ ਕਿੰਨਾ ਦੁੱਧ ਦੇ ਰਹੀ ਹੈ, ਸਾਰੀਆਂ ਗੱਲਾਂ ਪੁੱਛਾਂਗੇ ਮਾਲਕ ਤੋਂ। ਚਲ ਠੀਕ ਹੈ, ਅਦਰਾਹ ਭਾਈ ਜਾਨ, ਅਸਲਾਮ ਅਲੈਕਮ ਮਲਕ ਸਾਹਿਬ, ਕੀ ਹਾਲ ਹੈ? ਵਾਲੇਕੁਮ ਸਲਾਮ। ਕੀ ਨਾਮ ਹੈ ਭਾਈ? ਮੁਹੰਮਦ ਜ਼ਬਾਨ ਜੀ। ਮੁਹੰਮਦ ਜ਼ਬਾਨ, ਆਪਾਂ ਇਹ ਕਿਹੜੇ ਇਲਾਕੇ 'ਚ ਖੜੇ ਹਾਂ? ਇਹ ਜੀ ਆਪਣਾ ਇਲਾਕਾ ਆਰਫ ਵਾਲਾ। ਅੱਛਾ, ਚੱਕ ਹੈਗਾ ਆਪਣਾ 74EB। ਦੂਸਰਾ ਆਰਫ ਵਾਲਾ ਆਪਣਾ ਇਲਾਕਾ ਹੈ, ਚੱਕ ਨੰਬਰ 74EB ਜੀ ਜੀ। ਅੱਛਾ, ਮਲਕ ਹੁੰਦੇ ਜੀ? ਜੀ ਜੀ। ਅੱਛਾ ਮਲਕ ਸਾਹਿਬ, ਇਹ ਕਿੰਨੇ ਸੂਬੇ? ਇਹ ਤੀਜੇ ਸੂਬੇ ਜੀ। ਤੀਜੇ ਸੂਬੇ ਜੀ ਜੀ। ਅੱਛਾ ਮਲਕ ਸਾਹਿਬ, ਦੁੱਧ ਕਿੰਨਾ ਕਰ ਰਹੀ ਹੈ, ਕਦੋਂ ਦੀ ਸੂਈ ਹੈ? ਇਹ ਮਾਸ਼ਾਅੱਲਾ ਜਿਹਨ ਸੂਈ ਨੂੰ ਹੋ ਗਿਆ ਜੀ 5ਵਾਂ ਦਿਨ। ਇਸ ਟਾਈਮ ਅਗਲੇ ਥਣ ਦੋ ਬੱਚੇ ਨੂੰ ਪਿਆ ਦਿੱਤੇ ਨੇ, ਪਿਛਲੇ ਟਾਈਮ ਪਿਛਲੇ ਥਣ ਚੋਲੇ ਦੇ ਨੇ। ਦੋ ਦੱਸੀ ਸਹੀ ਸਹੀ ਕਿਹੜਾ ਦੁੱਧ ਹੋਵੇ? ਪਿਛਲੇ ਥਣ ਚੋਈਦੇ ਨੇ ਤੇ 5 ਕਿਲੋ, 4.5 ਕਿਲੋ, 5 ਕਿਲੋ ਚੋਲੇ ਦਾ ਜੀ ਟਾਈਮ ਦਾ, ਪਿਛਲੇ ਥਣਾਂ ਦਾ ਜੀ ਜੀ। ਅਗਲੇ ਕੱਟੀ ਨੂੰ, ਅਗਲੇ ਕੱਟੀ ਨੂੰ ਛੱਡ ਦਿੱਤੀ, ਪਿਛਲੇ ਥਣਾਂ ਦਾ 5 ਲੀਟਰ ਹੈਗਾ। ਹਾਂਜੀ ਹਾਂਜੀ, ਚੋਲੋ ਬੇਸ਼ੱਕ, ਦੋ ਟਾਈਮ ਚੋਲੋ, 5 ਲੀਟਰ ਚਵਾਓਗੇ ਜੀ ਜੀ, ਕਿਉਂਕਿ ਅਸੀਂ ਗੜਵੀਆਂ ਮਰਵਾਉਣੇ ਹੁੰਦੇ। ਕੋਈ ਗੱਲ ਨਹੀਂ, ਅਸੀਂ ਐਸੀ ਕੋਈ ਗੱਲ ਹੀ ਨਹੀਂ ਜੀ, ਮਾਰ ਲਓ ਬੇਸ਼ੱਕ, ਪਹਿਲੇ ਚੋਲ ਬਾਅਦ 'ਚ ਸੌਦਾ ਕਰ ਲਓ।
ਮਗਰ ਕੀ ਹੈਗਾ? ਕੱਟੀ ਹੈ ਜੀ। ਘਰ ਦੀ ਹੈ ਕਿ ਮੁੱਲ ਲਿਆ? ਘਰ ਦੀ। ਮੈਂ ਬਾਕੀ ਵੀ ਨਾਲ ਦੀਆਂ ਖੜੀਆਂ ਨੇ। ਇਹਦੀ ਕੋਈ ਮਾਂ ਜਾਂ ਇਹਦੀ ਕੋਈ ਭੈਣ? ਆਹ ਭੈਣਾਂ ਦੋ ਖੜੀਆਂ ਨੇ ਜੀ। ਕੈਮਰਾਮੈਨ ਸਾਹਿਬ ਦਿਖਾਇਆ ਜੀ। ਇਹ ਕਿਵੇਂ ਇਹਨਾਂ ਦਾ ਕੱਦ ਮਧਰ ਹੈ ਤੇ ਇਹਦਾ ਕੱਦ? ਇਹ ਬਸ ਉਹਦਾ ਕੋਈ ਸਾਂਭ ਸੂੰਭ ਦਾ ਫਰਕ ਲੱਗ ਜਾਂਦਾ, ਛੋਟਿਆਂ ਦਾ ਵੀ ਫਰਕ ਲੱਗ ਜਾਂਦਾ ਜੀ। ਤੇ ਇਹ ਕਿਹੜੇ ਸਾਂਭ ਤੋਂ ਕਰਾਈ ਸੀ? ਇਹ ਜੀ ਇੱਥੇ ਆਪ ਦੇ ਲਿਆਂਦਾ ਹੋਇਆ ਸੀ, ਸਾਡੇ ਪਿੰਡ ਬੰਦੇ ਇੱਕ ਨੇ ਅੱਛੇ ਸਾਂਭ ਦਾ ਹੈਗਾ ਜੀ, ਗੱਗੋ ਸਾਈਡ ਤੋਂ ਲਿਆਇਆ ਸੀ। ਅੱਛਾ, ਗੱਗੋ ਸਾਈਡ ਤੋਂ ਲਿਆਇਆ ਸੀ ਘਰ ਦੇ ਸਾਂਭ ਦਾ? ਹਾਂਜੀ। ਕਿੱਥੇ ਜਾਓ ਮੱਝ ਚੰਗੀ ਤੋਂ ਚੰਗੀ ਮਿਲਦੀ ਹੈ ਜੀ? ਜੀ ਚੰਗੀ ਜੀ, ਪੈਸੇ ਨਾਲ ਮਿਲਦੀ ਹੈ ਜੀ। ਅੱਛਾ, ਰੇਟ ਨਾਲ ਹੀ ਮਿਲਦੀ ਹੈ? ਉਹ ਇਹਦੀ ਮੱਝ ਕਿਹੜੀ ਖੜੀ ਕੀ ਲੱਗਦੀ? ਉਹ ਵੀ ਮੇਰਾ ਖਿਆਲ ਇਹਦੇ ਨੇੜ ਨੋੜ ਹੀ ਹੈ ਜੀ। ਥੋੜੀ ਬਹੁਤੀ ਤੁਹਾਡੀ ਦੀਦ ਹੋਵੇਗਾ ਜੀ। ਦੀਦ ਕਿੰਨੀ ਕਰਦੇ ਜੀ? ਉਹ ਜੀ ਤੁਸੀਂ ਵੇਖੋ ਨਾ ਮੌਕੇ ਸਿਰ ਕੋ ਤੁਸੀਂ ਗੱਲ ਦੱਸੋਗੇ ਤੇ ਫਿਰ ਕਰ ਲਓ। ਨਹੀਂ ਹੁਣ ਦੱਸੋ ਨਾ, ਹੁਣ ਕਰੋ ਨਾ। ਪੱਕੀ ਜੀ ਕਰ ਦਈਏ? ਬਾਅਦ ਤੇ ਨਹੀਂ ਅਸੀਂ ਕਰਨੀ। ਚਲੋ ਬਾਅਦ ਚ ਨਾ ਕਰਿਆ। ਹਾਂ, ਫਾਈਨਲ ਤੋਂ ਫਾਈਨਲ ਲੱਗਾ ਜੀ 2,20,000 ਰੁਪਏ। 2,20,000 ਜੀ ਜੀ। ਕੋਈ ਕੋਈ ਮਾੜਾ ਮੋਟਾ ਕਰਾ? ਨਹੀਂ ਜੀ, ਹੁਣ ਇਹ ਤਾਂ ਐਵੇਂ ਜ਼ਿਆਦਾ ਹੀ ਮੁਰਤਜ਼ਾ ਕਰਨੀ ਤੁਸੀਂ ਜੀ। ਹੈ ਇਹ ਤਾਂ ਜ਼ਿਆਦਾ ਕਰਨੀ ਤੁਸੀਂ ਜੀ। ਚਲੋ ਠੀਕ ਹੈ। ਮੇਰੇ ਦੋਸਤ ਵੀਰ ਨੂੰ ਕਿਸ ਨੂੰ ਚਾਹੀਦੇ ਹੋਏ ਮੇਰੇ ਨਾਲ ਰਾਬਤਾ ਕਰ ਸਕਦਾ ਹੈ। ਆਪਾਂ ਮਲਿਕ ਸਾਹਿਬ ਤੋਂ ਮੱਝ ਲੈ ਲਵਾਂਗੇ, ਪਿਆਰ ਮੁਹੱਬਤ ਵੀ ਕਰਾ ਲਵਾਂਗੇ। ਮੇਰਾ ਵਟਸਐਪ ਨੰਬਰ ਹੈਗਾ 0344-79-6076। ਕੈਮਰਾਮੈਨ ਸਾਹਿਬ ਆ ਕੱਟੀ ਦਿਖਾ ਦਿਓ। ਕੱਟੀ ਹੈ? ਕੱਟਿਆ ਮਲਿਕ ਸਾਹਿਬ? ਹੁਣ ਠਾਇਆ ਜੀ ਮਲਿਕ ਸਾਹਿਬ। ਥੋੜੇ ਦਿਨਾਂ ਦੀ ਮਗਰ ਕੱਟੀ ਹੈ ਜੀ? ਜੀ ਕੱਟੀ ਬੜੀ ਖੂਬਸੂਰਤ, ਕਿਉਂਕਿ ਅਕਸਰ ਅਸੀਂ ਜਾਂਦੇ ਹਾਂ, ਮਕਸਦ ਕੱਟਾ ਹੀ ਦੇ ਰਹੇ ਨੇ, ਕੱਟੇ ਜਾਨਵਰ ਦੇ ਰਹੇ ਨੇ। ਕਹਿੰਦੇ ਮਲਿਕ ਸਾਹਿਬ ਆ ਧੁੰਨੀ ਦਾ ਕੀ ਹੈਗਾ ਥੋੜ੍ਹਾ ਜਿਹਾ? ਸਾਨੂੰ ਕੋਈ ਮਸਲਾ ਨਹੀਂ ਹੈਗਾ, ਕਾਂ ਕੋ ਪੱਟ ਗਏ ਨੇ। ਹੈਂ? ਇਹ ਕਾਂ ਕੋ ਪੱਟ ਗਏ ਨੇ, ਠੀਕ ਹੈ। ਇਹ ਸੋਜ ਇੱਕ ਇਹ ਜੀ ਐਵੇਂ ਹੈਗਾ, ਵਾਹ ਜੀ ਬ੍ਰਿਜ ਖੜੀ ਹੋਣੇ ਭਾਵੇਂ ਮੁਕਾ ਦੀ ਤੇ ਸੈੱਟ ਕਰਾਓ। ਹਾਂ ਇਹ ਜੀ ਹੋ ਜਾਵੇਗੀ ਸੁਬਹ ਤੇ। ਦੋਸਤਾਂ ਨੂੰ ਮਾਲਕ ਦੇ ਵੀ ਨਸੀਬ, ਲੈਣ ਵਾਲੇ ਦੇ ਵੀ ਨਸੀਬ, ਕਿਉਂਕਿ ਲੈਣ ਵਾਲੇ ਨੇ ਆਪਣੀ ਪਸੰਦ ਕਰਕੇ ਲੈਣੀ ਹੈ, ਦੇਣ ਵਾਲੇ ਦੇ ਆਪਣੀ ਮਰਜ਼ੀ ਨਾਲ ਦੇਣੀ ਹੈ। ਕਿਉਂਕਿ ਮੇਰਾ ਕੰਮ ਹੈ ਤੁਹਾਨੂੰ ਦਿਖਾਉਣਾ, ਪਿਆਰ ਮੁਹੱਬਤ ਕਰਾਉਣਾ। ਅਗਾਂ ਨਸੀਬ ਨੇ ਮਾਲਕ ਦੇ ਵੀ ਅਤੇ ਲੈਣ ਵਾਲੇ ਦੇ ਵੀ। ਜਿਸ ਮੇਰੇ ਵੀਰ ਨੂੰ ਚਾਹੀਦੀ ਹੋਵੇ ਮੇਰੇ ਨਾਲ ਰਾਬਤਾ ਕਰ ਸਕਦਾ। ਅੱਲਾ ਹਾਫਿਜ਼। ਪਾਕਿਸਤਾਨ ਜ਼ਿੰਦਾਬਾਦ।